ਸਰੇ ਦੋਸਤੋ ਦੇਖਦੇ ਆ ਹੁਣ ਹਨਾ ਜਿਹੜਾ ਜੱਜਮੈਂਟ ਜੱਜਾਂ ਨੇ ਕਰਤੀ ਹੁਣ ਦੇਖਦੇ ਆ ਵੀ ਜਿਹੜਾ ਫੁੱਲ ਪਹਿਲੀ ਤੇ ਲਾਲ ਫੁੱਲ ਕਿਹੜੀ ਤੇ ਲੱਗਦਾ ਪਹਿਲੇ ਨੰਬਰ ਵਾਲਾ ਤੇ ਦੂਜਾ ਫੁੱਲ ਕਿਹੜੇ ਤੇ ਲੱਗਦਾ ਪਹਿਲੇ ਦੂਜੇ ਤੀਜੇ ਨੰਬਰ ਤੇ ਜਿਹੜੀ ਦੇਖਦੇ ਆ ਕਿਹੜੀ ਕੱਟੀ ਆਉਂਦੀ ਹੈਗੀ ਤੇ ਬਸ ਤਿਆਰੀਆਂ ਗਈਆਂ ਬਸ 2 ਮਿੰਟਾਂ ਤੱਕ ਜਿਹੜਾ ਫੁੱਲ ਬੰਨਣ ਦੀ ਤਿਆਰੀ ਆ ਲਿਖਤ ਹੋਈ ਜਾਂਦੀ ਆ ਹਨਾ ਜਿਵੇਂ ਤੁਸੀਂ ਦੇਖ ਸਕਦੇ ਹੋਗੇ ਦੇਖਦੇ ਆ 1-2 ਮਿੰਟਾਂ ਤੱਕ ਆ ਬਸ ਫੁੱਲ ਬੰਨਣਗੇ ਤੇ ਆਪਾਂ ਫਿਰ ਗੱਲਬਾਤ ਕਰਾਂਗੇ ਭਾਈਆਂ ਨਾਲ ਵੀ ਜਿਹੜੀ ਪਹਿਲੇ ਦੂਜੇ ਤੀਜੇ ਨੰਬਰ ਤੇ ਆਊਗੀ ਵੀ ਕਿਹੜੀ ਕੱਟੀ ਆ ਉਹ ਹਨਾ ਸਾਰੀਆਂ ਦਿਖਾਵਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਸੋਹਣੀਆਂ ਕੱਟੀਆਂ ਜਿਹੜੀਆਂ ਨੀਲੀ ਰਾਵੀ ਦੀਆਂ ਪਹੁੰਚੀਆਂ ਹੋਈਆਂ ਜਿਵੇਂ ਇੱਧਰ ਵੀ ਖੜੀਆਂ ਹਨਾ ਤੇ ਬਾਕੀ ਇਹ ਦੇਖਦੇ ਆ ਬਣੇ ਰਹੋ ਲਾਸਟ ਤੱਕ ਤੁਹਾਨੂੰ ਸਾਰੀ ਅਪਡੇਟ ਦਿੰਦੇ ਹਾਂ ਆਪਾਂ ਵੀ ਦੇਖਦੇ ਹਾਂ ਕਿਹੜੀ ਪਹਿਲੇ ਨੰਬਰ ਤੇ ਆਉਂਦੀਆਂ ਕਿਹੜੀ ਦੂਜੇ ਤੇ ਕਿਹੜੀ ਤੀਜੇ ਤੇ ਬਹੁਤ ਸੋਹਣੇ ਸੋਹਣੀਆਂ ਸਾਰੀਆਂ ਸੋਹਣੀਆਂ ਕੱਟੀਆਂ ਤੇ ਬਾਕੀ ਇਹ ਤਿਆਰੀਆਂ ਗਈਆਂ ਫੁੱਲ ਬੰਨਣ ਦੀ ਤੇ ਡਾਕਟਰ ਸਾਹਿਬਾਨਾਂ ਨੇ ਜੱਜਮੈਂਟ ਕਰ ਲਈ ਸਾਰੀ ਵੀ ਕਿਹੜੀ ਪਹਿਲੇ ਤੇ ਰੱਖਣੀ ਆ ਕਿਹੜੀ ਦੂਜੇ ਤੇ ਕਿਹੜੀ ਤੀਜੇ ਤੇ ਬਸ ਫੁੱਲ ਬੰਨਣ ਦੀ ਦੇਰੀ ਆ ਗਈ ਆ ਜਾਓ ਦਿਖਾਉਣੇ ਆ ਤੁਹਾਨੂੰ ਫਿਰ ਬਣੇ ਰਹੋ ਲਾਸਟ ਤੱਕ ਵੀ ਕਿਹੜੀ ਪਹਿਲੇ ਦੂਜੇ ਤੀਜੇ ਨੰਬਰ ਤੇ ਆਉਂਦੀ ਹੈਗੀ ਦੇਖੋ ਤੁਸੀਂ ਬਹੁਤ ਸੋਹਣੇ ਸੋਹਣੇ ਕੱਟੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਹੈਗੀਆਂ ਤੁਹਾਨੂੰ ਆਪਾਂ ਕੋਲੋਂ ਜਾ ਕੇ ਦਿਖਾਉਣੇ ਆਗੇ ਜਿਹੜੀਆਂ ਇੱਧਰ ਆ 2 ਕੱਟੀਆਂ ਖੜੀਆਂ ਨਾ ਇਹਨਾਂ ਦੀ ਉਮੀਦ ਆਉਣ ਦੀ ਹਨਾ ਜਿਹੜੀਆਂ ਸਾਹਮਣੇ ਖੜੀਆਂ ਗਈਆਂ ਵੀ ਇਹ ਪਹਿਲੇ ਦੂਜੇ ਨੰਬਰ ਤੇ ਆਉਣਗੀਆਂ ਬਾਕੀ ਦੇਖਦੇ ਆ ਚਲੋ ਸੋਹਣੀਆਂ ਸਾਰੀਆਂ ਕੱਟੀਆਂ ਹੀ ਦੇਖ ਸਕਦੇ ਤੁਸੀਂ ਨੀਲੀ ਰਾਵੀ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਹੈਗੀਆਂ ਤੇ ਬਾਕੀ ਦੇਖਦੇ ਆ ਕਿਹੜੀ ਪਹਿਲੇ ਨੰਬਰ ਤੇ ਕਿਹੜੀ ਦੂਜੇ ਕਿਹੜੇ ਤੀਜੇ ਤੇ ਆਉਂਦੀ ਹੈਗੀ ਬਸ 1-2 ਮਿੰਟਾਂ ਦੇ ਵਿੱਚ ਜਿਹੜਾ ਅਨਾਊਂਸ ਕੀਤਾ ਜਾਊ ਰਿਜ਼ਲਟ ਇਹਨਾਂ ਦਾ ਬਸ 1-2 ਮਿੰਟਾਂ ਦਾ ਵਕਤ ਹੋਰ ਲੱਗੂ ਦੇ ਸਕਦੇ ਤੁਸੀਂ ਨੀਲੀ ਰਾਵੀ ਹੈ ਨਾ ਖੀਰੀਆਂ ਕੱਟੀਆਂ ਦੇਖੋ ਬਾਬਾ ਵੀ ਪੂਰੀ ਐਂ ਫੁੱਲ ਤਿਆਰੀ 'ਚ ਆਇਆ ਗਾ ਕੱਟੀ ਲੈ ਕੇ ਆਪਦੀ ਨੀਲੀ ਰਾਵੀ ਦੀ ਦੇ ਸਕਦੇ ਸੀ ਵਾਧੋ 1-2 ਮਿੰਟਾਂ ਦੇ ਵਿੱਚ ਜਿਹੜਾ ਫੈਸਲਾ ਹੁਣ ਜੱਜ ਦੇ ਦੇਣਗੇ ਵੀ ਕਿਹੜੀ ਪਹਿਲੇ ਤੇ ਆਉਂਦੀ ਹੈ ਕਿਹੜੀ ਦੂਜੇ ਤੇ ਕਿਹੜੀ ਤੀਜੇ ਤੇ ਹੈ ਨਾ ਦੇ ਸਕਦੇ ਸੀ ਬਹੁਤ ਸੋਹਣੇ ਸੋਹਣੀਆਂ ਕੱਟੀਆਂ ਖੀਰੀਆਂ ਕੱਟੀਆਂ ਲੈ ਕੇ ਵੀਰ ਜਿਹੜੇ ਪਹੁੰਚੇ ਆ ਮੇਲੇ ਤੇ BFA ਦੇ ਲਓ ਵੀ ਡਾਕਟਰ ਸਾਹਿਬਾਨ ਜਿਹੜੇ ਤੁਰ ਪਿਆ ਫੁੱਲ ਬੰਨਣ ਲਈ ਹੁਣ ਦੇਖਦੇ ਹਾਂ ਕਿਹੜੀ ਕਰਮ ਵਾਲੀ ਕੱਟੀ ਦੇ ਜਿਹੜਾ ਫੁੱਲ ਵੱਜਦਾ ਪਹਿਲੇ ਨੰਬਰ ਵਾਲਾ ਦੂਜੇ ਨੰਬਰ ਵਾਲਾ ਤੇ ਤੀਜੇ ਨੰਬਰ ਵਾਲਾ ਤੇ ਦੇਖਦੇ ਹਾਂ ਲੈ ਵੀ ਉਰੇ ਹੀ ਆਉਣਗੇ ਲੈ ਕੇ ਬਾਈ ਉਹ ਆ ਗਏ ਜਿਹੜੀਆਂ ਸਿਰੇ ਵਾਲੀਆਂ ਹਨਾ ਆਹ ਕੱਟੀ ਆ ਦੇਖੋ ਤੁਸੀਂ ਪਹਿਲੇ ਨੰਬਰ ਵਾਲੀ ਤੇ ਦੇਖੋ ਦੇਖੋ ਅਸੀਂ ਪਹਿਲੇ ਨੰਬਰ ਸਥਾਨ ਹਾਸਲ ਕੀਤਾ ਇਹਨਾਂ ਨੇ ਦੇਖੋ ਇਹ ਆਈ ਆ ਪਹਿਲੇ ਨੰਬਰ ਤੇ ਖੀਰੀਆਂ ਚ ਨੀਲੀ ਰਾਵੀ ਕੱਟੀ ਇਹ ਆ ਝੋਟੀ ਪਹਿਲੇ ਨੰਬਰ ਤੇ ਆਈ ਆ ਜਿਹੜੀ ਮਿੱਤਰੋ ਨੀਲੀ ਰਾਵੀ ਚੋਂ ਦੇਖੋ ਬਾਕੀ ਬਾਈਆਂ ਨਾਲ ਬਾਅਦ ਚ ਗੱਲਬਾਤ ਕਰਾਂਗੇ ਪਹਿਲਾਂ ਦੂਜੇ ਨੰਬਰ ਵਾਲੀ ਆਪਾਂ ਤੁਹਾਨੂੰ ਜਿਹੜੀ ਕੱਟੀ ਦਿਖਾ ਦਿੰਦੇ ਜਿਹੜੀ ਦੂਜੇ ਸਥਾਨ ਤੇ ਆਈ ਹੈਗੀ ਹਨਾ ਬਾਕੀ ਬਾਅਦ ਚ ਬਾਈਆਂ ਨਾਲ ਗੱਲਬਾਤ ਕਰਾਂਗੇ ਪਹਿਲੇ ਦੂਜੇ ਆਏ ਨਾ ਤੇ ਦੇਖੋ ਸੀ ਆ ਦੋਸਤੋ ਦੂਜੇ ਨੰਬਰ ਵਾਲੀ ਇਹ ਆ ਝੋਟੀ ਖੀਰੀ ਜਿਹੜੀ ਦੂਜੇ ਨੰਬਰ ਤੇ ਆਈ ਆ
ਦੇਖੋ ਇਹਦਾ ਹੈਗਾ ਸੱਤਵਾਂ ਦੂਜਾ ਨੰਬਰ देखो भी बहुत सोहनी आ ले हुण तीजे नंबर वाली आपां देखदे आ किहड़ी कट्टी आउंदी आ गी तीजे नंबर ते आ गई बई आ कट्टी ते देखो असी ये आ तीजे नंबर वाली गोरी कट्टी नीली रावी च पै जांदी आ खीरी ले भी दोस्तो ये आई जेहड़ी तीजे नंबर ते ਲੈ ਵੀ ਦੋਸਤੋ ਇਹ ਆਈਆਂ ਪਹਿਲੇ ਦੂਜੇ ਤੀਜੇ ਨੰਬਰ 'ਤੇ ਹੈ ਨਾ ਅਤੇ ਬਾਕੀ ਚੌਥੇ ਨੰਬਰ 'ਤੇ ਉਹ ਆਉਂਦੀ ਜਿਹੜੀ ਸਾਹਮਣੇ ਨੀਲੀ ਰਾਵੀ ਦੀ ਖੀਰੀ ਕੱਟੀ ਹੈ ਵੀ ਦੇਖੋ ਤੁਸੀਂ ਇਹ ਆਊ ਚੌਥੇ ਨੰਬਰ ਵਾਲੀ ਕਿੰਨੇ ਜਾਨਵਰ ਪਏ ਨੇ ਬਈ ਮੇਲੇ ਦੇ ਵਿੱਚ? ਇੱਕ ਹੀ ਪਾਇਆ ਤੇ ਇੱਕ ਹੀ ਬਾਜੀ ਮਾਰ ਗਿਆ। ਬਹੁਤ ਬਹੁਤ ਮੁਬਾਰਕਾਂ ਬਈ ਤੁਹਾਨੂੰ ਹੈ ਨਾ। ਮੋਬਾਈਲ ਨੰਬਰ ਜ਼ਰੂਰ ਬੋਲੋ ਜੀ। ਪਿਛਲੀ ਵਾਰੀ ਵੀ ਆਪਣਾ ਜਗਰਾਉਂ ਮੇਲੇ ਦੇ ਤੀਜੇ ਨੰਬਰ ਤੇ ਜਗਰਾਉਂ ਮੇਲੇ ਦੇ ਤੀਜੇ ਨੰਬਰ ਚੱਕਿਆ ਬਈ ਜੋਟੀ ਦਾ। ਠੀਕ ਹੈ ਠੀਕ ਹੈ ਹਾਂਜੀ ਠੀਕ ਹੈ। ਡਾਇਮੰਡ ਬੁੱਲ ਦੀ ਬੱਚੀ ਤੇ ਬਾਕੀ ਹਾਂਜੀ ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਜੀ ਵਧਾਈਆਂ ਤੁਹਾਨੂੰ, ਪਹਿਲੇ ਨੰਬਰ ਤੇ ਖੀਰੀ ਕੱਟੀ ਆਈ ਤੁਹਾਡੀ। ਕਿਹੜਾ ਪਿੰਡ ਆ ਬਾਈ ਆਪਣਾ? ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ? ਠੀਕ ਹੈ ਜੀ। ਮੇਲੇ ਦੇ ਵਿੱਚ ਆਪਾਂ ਸੁਣਿਆ ਜੀ ਤੁਸੀਂ ਇਕੱਲੀ ਕੱਟੀ ਪਾਈ ਹੈਗੀ। ਠੀਕ ਹੈ ਜੀ, ਪਹਿਲਾ ਸਥਾਨ ਹਾਸਲ ਕੀਤਾ, ਬਹੁਤ ਬਹੁਤ ਵਧਾਈਆਂ ਜੀ। ਕਿਹੜੇ ਦੀ ਕੱਟੀ ਆ ਜੀ ਆਪਣੀ ਇਹ? ਡਾਇਮੰਡ ਦੀ। ਠੀਕ ਹੈ ਜੀ ਠੀਕ ਆ, ਬਹੁਤ ਬਹੁਤ ਵਧਾਈਆਂ ਜੀ, ਪਹਿਲਾ ਨੰਬਰ ਸਥਾਨ ਹਾਸਲ ਕੀਤਾ ਪਾਈਆਂ ਨੇ ਅਤੇ ਬਹੁਤ ਬਹੁਤ ਮੁਬਾਰਕਾਂ ਵੀਰ ਜੀ। ਅਤੇ ਡਾਇਮੰਡ ਦੀ ਕੱਟੀ ਆ ਜੀ, ਪਹਿਲੇ ਦੂਜੇ ਤੀਜੇ ਨੰਬਰ 'ਤੇ ਤਿੰਨੀ ਡਾਇਮੰਡ ਦੀਆਂ ਆਈਆਂ ਜਿਹੜੀਆਂ। ਬਾਕੀ ਇੱਧਰ ਪਾਈਆਂ ਦੇ ਰਹੇ ਹਾਂ ਵੀ ਆਹ ਜਿਹੜੀ ਕੱਟੀ ਆਈ ਆ ਕਿੰਨੇ ਨੰਬਰ 'ਤੇ ਆਈ ਆ? ਕਿੰਨਾ ਨੰਬਰ ਸਥਾਨਕ ਕੀਤਾ ਬਾਈ ਇਹਨੇ ਹਸਲਾ? ਚੌਥੇ ਨੰਬਰ 'ਤੇ। ਕਿਹੜਾ ਪਿੰਡ ਆ ਬਾਈ ਆਪਣਾ? ਠੀਕ ਹੈ ਠੀਕ ਆ। ਕਿਹੜੇ ਬੁੱਲ ਦੀ ਕੱਟੀ ਆ ਜੀ? ਬਾਦਸ਼ਾਹ ਦੀ ਹੈ। ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਅਤੇ ਚੌਥੇ ਨੰਬਰ 'ਤੇ ਪਹੁੰਚ ਆਈ ਆ ਬਾਈਆਂ ਦੀ ਕੱਟੀ, ਦੇਖੋ ਤੁਸੀਂ ਨੀਲੀ ਰਾਵੀ ਦੀ ਹੈ ਨਾ। ਅਤੇ ਬਾਕੀ ਇਹਦੇ ਤੀਜੇ ਨੰਬਰ 'ਤੇ ਜਿਹੜੀ ਆਪਾਂ ਦੂਜੇ ਨੰਬਰ 'ਤੇ ਜਿਹੜੀ ਇੱਧਰ ਆ ਖੜੀ ਹੈਗੀ ਹੈ ਨਾ, ਅਤੇ ਤੀਜੇ ਨੰਬਰ 'ਤੇ ਜਿਹੜੀ ਆਹ ਖੜੀ ਹੈਗੀ ਇੱਧਰ ਬੁਰੀ ਨੀਲੀ ਰਾਵੀ ਦੀ ਕੱਟੀ ਹੈ ਜਿਹੜੀ, ਤੀਜੇ ਨੰਬਰ 'ਤੇ ਇਹ ਆਈ ਹੈਗੀ। ਅਤੇ ਸਾਰੇ ਵੀਰਾਂ ਨੂੰ ਜਿਹੜੀਆਂ ਬਹੁਤ ਬਹੁਤ ਮੁਬਾਰਕਾਂ, ਨੰਬਰ 'ਤੇ ਆਈਆਂ ਜਿਹੜੀਆਂ ਕੱਟੀਆਂ ਹੈ ਨਾ, ਬਹੁਤ ਸੋਹਣੀ ਗੱਲ ਆ ਗਈ। ਖੜਾਓਗੇ ਬਾਈ ਜੀ ਮਾੜਾ ਜ਼ੋਰਾ? ਖੜਾਓਗੇ ਮਾੜਾ ਜੀ, ਖੜਾਇਓ ਖੜਾਇਓ। ਫੋਟੋ ਕਰਨੀ ਆ? ਹਾਂਜੀ ਬਾਈ ਸਤਿ ਸ਼੍ਰੀ ਅਕਾਲ। ਕੀ ਨਾਮ ਆ ਜੀ ਆਪਣਾ? ਅੰਮ੍ਰਿਤਪਾਲ। ਕਿਹੜਾ ਪਿੰਡ ਆ ਬਾਈ? ਦੌਲਾ ਸਿੰਘ ਵਾਲਾ। ਜ਼ਿਲ੍ਹਾ ਕਿਹੜਾ? ਸੰਗਰੂਰ। ਬਾਈ ਆਪਣੀ ਤੀਜੇ ਨੰਬਰ 'ਤੇ ਕੱਟੀ ਆਈ ਆ, ਪਹਿਲਾਂ ਤਾਂ ਵਧਾਈਆਂ ਬਾਈ ਤੁਹਾਨੂੰ। ਠੀਕ ਆ ਬਾਈ, ਕਿਹੜੇ ਬੁੱਲ ਦੀ ਆ ਇਹ? ਡਾਇਮੰਡ ਦੀ ਆ। ਮੰਨ ਲਓ ਵੀ ਜਿਹੜੀ ਪਹਿਲੇ ਨੰਬਰ 'ਤੇ ਆਈ ਉਹ ਵੀ ਡਾਇਮੰਡ ਦੀ ਆ ਹੈ ਨਾ, ਇਹ ਵੀ ਡਾਇਮੰਡ ਦੀ ਆ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਅਤੇ ਦੋਸਤ ਇਹ ਜਿਹੜੀ ਕੱਟੀ ਆਈ ਹੈਗੀ ਇਹ ਤੀਜੇ ਨੰਬਰ 'ਤੇ ਆਈ ਹੈਗੀ, ਬਾਕੀ ਇਹਦੇ ਚੌਥੇ ਨੰਬਰ 'ਤੇ ਜਿਹੜੀ ਕੱਟੀ ਆ ਉਹ ਸੀਗੀ। ਅਤੇ ਦੇਖੋ ਦੋਸਤੋ, ਪਹਿਲਾ ਦੂਜਾ ਤੀਜੇ ਚੌਥੇ ਨੰਬਰ 'ਤੇ ਜਿਹੜਾ ਕੱਟੀਆਂ ਨੇ ਨਾਮ ਹਾਸਲ ਕੀਤਾ ਗਾ ਹੈ ਨਾ। ਅਤੇ ਦੇਖੋ ਤੁਸੀਂ ਪਹਿਲੇ ਦੂਜੇ ਤੀਜੇ ਨੰਬਰ ਵਾਲੀਆਂ ਕੱਟੀਆਂ ਇਹ ਸੀਗੀਆਂ। ਅਤੇ ਆ ਜਾਓ, ਤੁਹਾਨੂੰ ਫਿਰ ਅੱਗੇ ਆਪਾਂ ਜਿਹੜੀਆਂ ਦਿਖਾਉਣੇ ਹੈਗੇ ਮੋਹਰਾਂ ਨਸਲ ਦੀਆਂ ਕੱਟੀਆਂ ਕੈਟਾਗਰੀ ਦੀਆਂ ਖੀਰੀਆਂ ਵੀ ਉਹ ਕਿਹੜੀਆਂ ਆਉਂਦੀਆਂ ਪਹਿਲੇ ਦੂਜੇ ਤੀਜੇ ਸਥਾਨ 'ਤੇ। ਠੀਕ ਆ ਜੀ, ਧੰਨਵਾਦ।